बेबे पहला इधर जदों कल्ली रहिंदे सीगे तुसी स्कूल गए आ पढ़ना? मैं तो थोड़ा चिर ही गई, पता कितने इन्ना चिर गई, मैं तो जान ही नहीं दिता। अच्छा, तो बाद दे विच जदों उधर फिर बई पहला इक्को ही देश सीगा इह, इथों ट्रेन गड्डी जांदी सी कि पाकिस्तान नूं उधर नूं फिरोजपुर तों लंघ जांदी सी सिद्धी? हां, फिरोजपुर तों सिद्धी गड्डी बई बॉल नगर नूं सिद्धी जांदी। इह जिहड़ी इही गड्डी जांदी सी कि राह चेंज हुंदी सी? नहीं, चेंज हुंदी सी इत्थे बठिंडे, बठिंडे जा के बठिंडे हुंदी सी। ठीक है, ते उह फिर बाद इह रेस्टा किवें होया सीगा बई जिहड़ा? जो ती रे किन्ने साल रहे हैं व्याह तो बाद बावल नगर बस थोड़ा चेर ही रहे, छे सत अठ साल ही रहे, बारह चेर रहे। फिर जो रौला पिया ते उदो थोनू की दस्या किसी ने, जा किने आण के दस्या भी की हो गया? दसना किने सी, किसी ने नहीं दस्या सानू, तो कट्ठे करके ना सारयां नू जिन्ने सीगे विच सारयां नू कट्ठे करके सानू उहनां दा इक मुसलमाना दा सी ताकत बहुत वड्डा, उत्थे लै गए सानू। मुड़ के पता नहीं उहनां ने रूप सानू ना महीना सारा तो सानू पता ही नहीं लगन दिता की संगाया की, पिछो सुरत सानू आई है। अच्छा, हाँ। ते जेडे आंढी गुआंढी सी थोड़ा जिन्ना जिथे तुसी 6-7 साल रहे हैं, हाँ। ओहो लोका नाल किवें थोड़ा रहन सहन सी, उन्हां दा नां किसे दा याद है थोनू जेडे मिलदे वरतदे सी थोड़ा? ओहदे नाल इक तां कछल्या सी, हाँ, हैं, ते इक इथों धर्मकोट दा मुंडा सी, ओहदे नाम मैं भुल्ले सी, जो अपने इधरों हल जला होया ते जो गड्डी भरी गई आ ते जो सानू ले आए स्टेशन ते भी इन्हां नूं गड्डी चढ़ा देंगा, जो उन्होंने वेख्या ना भी आ कुछ होया फिर साढ़े ना ये कुछ होया। ते जेड़े उत्थे जदो तुसी रहिंदे सीगे तुसी एक दूजे दे घरे ब्याहां शादियां ते आउंदे जांदे सीगे? हाँ, सब दे कोई फर्क नहीं सी भी ये मुसलमान है हिंदू? ना, बिल्कुल नहीं सी किसी ना दे, सारे उस तरह ही जिवें अपने जिमीदारां दे वरतदे उवें वरतदे सी। ठीक है, ते अच्छा फिर जो ती उ इधर गड्डी चढ़े राह दे विच थोनू याद है कुछ भी की होया थोड़े नाल जां थोनू पता सी भी कित्थे लैके चले सानू? यो तो उन्होंने आख्या सी, आखण लगे थोनू आले ना पंजाब लैके चले सी, पर जाऊ गड्डी चरक जाऊगी इह खड़ खड़ के ते ना जिहड़े वड्डे स्टेशन होणगे उन्हां ते गड्डी ना खड़ेगी, उत्थे तार के थोनू रोटी पानी सारा कुछ पाऊंगा है, तो उन्होंने आख्या सी पूरा। अच्छा, तो जिहड़े भूआ जीआं दे सीगे बापू जी उन्हां दी तुसीं कहिंदे आ वी उह जदों उत्थे घरे ही जदों आए सी तां बणिया सी मुसलमानां दा कोठा, उह तां कोठे ते सीगे ते मसी सी थल्ले, जदों कोठे तों उतर के आया ना ते उदों उन्होंने इत्थे गोली मारी ते उदों वड़ के डंगा पिता ने। ਤੇ ਉਹ ਬੰਦਿਆਂ ਨੂੰ ਦੇਖਿਆ ਤੁਸੀਂ ਜਾਣਦੇ ਸੀ ਜਿਨ੍ਹਾਂ ਨੇ ਗੋਲੀ ਮਾਰੀ ਕਿ ਕੋਈ? ਨਾ, ਹੁਣ ਮੁਸਲਮਾਨ ਸੀ ਹੁਣ ਕੀ ਪਤਾ ਲੱਗੇ, ਪਰ ਉਹ ਤੁਹਾਡੇ ਨੇੜੇ ਤੇੜੇ ਦੇ ਨਹੀਂ ਸੀ ਜਿਹੜੇ ਰਹਿਣ ਵਾਲੇ? ਉਹ ਸਾਡੇ ਨੇੜੇ ਤੇੜੇ ਦੇ ਸਗੋਂ ਨਾ ਪਿੱਛੋਂ ਰੋਂਦੇ ਸੀਗੇ ਵੀ ਕੀ ਚਾਂਸ ਬਣ ਗਿਆ ਇਹਨਾਂ ਦਾ, ਉਹਨਾਂ ਨੇ ਕਿਹਾ ਵੀ ਤੁਸੀਂ ਇੱਥੋਂ ਹਿੱਲੋ ਨਾ ਤੁਹਾਨੂੰ ਪਾ ਨਹੀਂ ਲੱਗਣ ਦਿੰਦੇ, ਉਹ ਫਿਰ ਸਾਡਾ ਆਂਦਿਆਂ ਨਹੀਂ ਇਵੇਂ ਸੀ ਬਈ ਉਹਨਾਂ ਨੇ ਤੁਹਾਨੂੰ ਸਾਂਭਣ ਦੀ ਕੋਸ਼ਿਸ਼ ਕੀਤੀ? ਹਾਂ, ਉਹਨਾਂ ਨੇ ਕੀਤੀ ਸੀਗੀ, ਇਹਨਾਂ ਨੇ ਨਹੀਂ ਸੀ ਕੀਤੀ, ਉਹਨਾਂ ਨੇ ਅਸਲ ਉੱਥੇ ਨਾ ਕੁਛ ਨਹੀਂ ਸਾਨੂੰ ਹੁਣ ਦੇਣਾ ਸੀ ਉਹਨਾਂ ਨੇ, ਉੱਥੋਂ ਦਾ ਤਾਂ ਸਾਡਾ ਆਂਢ ਗੁਆਂਢ ਬਹੁਤ ਚੰਗਾ ਸੀ ਸਾਰਾ। ਅਤੇ ਫਿਰ ਜਦੋਂ ਤੁਸੀਂ ਇੱਧਰ ਆ ਗਏ ਅਤੇ ਫਿਰ ਇੱਥੇ ਆਣ ਕੇ ਕਿੱਥੇ ਲੱਭਿਆ ਤੁਹਾਨੂੰ ਘਰਦਿਆਂ ਨੇ, ਕਿਹੜੇ ਸਟੇਸ਼ਨ 'ਤੇ? ਇਹ ਪਹਿਲਾਂ ਤਾਂ ਅਸੀਂ ਫਾਜ਼ਿਲਕੇ ਸੀ, ਫਾਜ਼ਿਲਕਿਆਂ ਤੋਂ ਗੱਡੀ ਆਈ ਅਤੇ ਉਦੋਂ ਉਹਨਾਂ ਦਾ ਮੋਗੇ ਦਾ ਸੀਗਾ ਅਤੇ ਉਹਨੇ ਇਹਨਾਂ ਦਾ ਨਾ ਉਹਨਾਂ ਦਾ ਪਿੰਡ ਮੋਗੇ ਰਹਿੰਦੇ ਸੀ, ਉਹਨਾਂ ਨੇ ਫੋਨ ਕਰਤਾ ਵੀ ਅਸੀਂ ਫਾਜ਼ਿਲਕੇ ਆ ਗਏ ਹਾਂ, ਸਾਡੀ ਗੱਡੀ ਇਹ ਪਤਾ ਕੋਈ ਨਹੀਂ ਕਿਹੜੇ ਵੇਲੇ ਚੱਲੇ ਅਤੇ ਉਦੋਂ ਉਹਨਾਂ ਦਾ ਨਾ ਤੁਹਾਨੂੰ ਅਸੀਂ ਦੱਸਾਂਗੇ।
ਫਿਰ ਉੱਥੋਂ ਗੱਡੀ ਚੜ੍ਹੀ ਫਿਰ ਬਠਿੰਡੇ ਆ ਗਏ। ਬਠਿੰਡੇ ਫਿਰ ਮੋਗੇ ਆ ਗਏ। ਅਤੇ ਇਹਨਾਂ ਨੇ ਮੋਗੇ ਘਰਦਿਆਂ ਨੇ ਲਿਆ ਤੁਹਾਨੂੰ ਕਿ ਕਿੱਥੇ ਆਣ ਕੇ ਲਿਆ ਫਿਰ ਇਹਨਾਂ ਨੇ? ਇਹਨਾਂ ਨੇ ਟੇਸ਼ਨ ਤੋਂ ਨਾ, ਇਹਨਾਂ ਦੇ ਦੂਜੇ ਨਾਂ ਕੀ ਸੀਗੇ? ਬਚਨਾ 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 ਰਹਿ ਕੇ ਆਇਆ ਸੀ ਨਾ ਉੱਥੇ, ਉਹ ਉਤਾਰ ਕੇ ਲਿਆਇਆ ਸੀ। ਫਿਰ ਇਹਨਾਂ ਨੂੰ ਉਹਨਾਂ ਨੂੰ ਝਿੜਕਦੇ ਸੀਗੇ ਵੀ ਤੁਸੀਂ ਫਾਲਤੂ ਨਾ ਕਿਸੇ ਨੂੰ ਲੈ ਕੇ ਜਾਇਓ। ਉਹ ਕਹਿੰਦੇ ਬਿਲਕੁਲ ਨਹੀਂ, ਸਾਥੋਂ ਲਿਖਾ ਲਓ, ਸਾਡੀ ਭੈਣ ਚਾਚੇ ਦੀ ਧੀ ਆ। ਉਹਨਾਂ ਨੇ ਪੂਰਾ ਲਿਖਾਇਆ ਸੀਗਾ। ਅਤੇ ਜਦੋਂ ਫਿਰ ਇੱਧਰ ਆਣ ਕੇ ਫਿਰ ਤੁਸੀਂ ਘਰ ਬਾਰ ਫਿਰ ਸ਼ੁਰੂ ਕੀਤਾ, ਉਦੋਂ ਫਿਰ ਤੁਹਾਨੂੰ ਕਿੰਨਾ ਕੁ ਮਹਿਸੂਸ ਹੋਇਆ ਵੀ ਇੱਕ ਇੱਕ ਥਾਂ ਦੂਜੇ ਥਾਂ ਆ ਗਏ, ਫਿਰ ਦੇਸ਼ ਵੀ ਵੱਖਰਾ ਬਣ ਗਿਆ? ਇਸ ਤੋਂ ਫਿਰ ਤੈਨੂੰ ਪਤਾ ਹੀ ਆ ਪੁੱਤ, ਪਹਿਲਾਂ ਤਾਂ ਪੰਮੀਪੁਰੇ ਰਹਿੰਦੇ ਸੀ। ਪੰਮੀਪੁਰੇ ਹੋਇਆ ਗਾਂ ਆਉਂਦਾ ਪੁੱਛੋ ਮੰਡੀ ਆ ਬੜੇ, ਬਸ ਆਈ ਫਿਰ ਤੁਰ ਕੇ ਟਾਈਮ ਪਾਸ ਕੀਤਾ ਸੀ। ਅਤੇ ਜਿਹੜੇ ਹੋਰ ਵੀ ਤੁਹਾਨੂੰ ਮਿਲਦੇ ਹੋਣਗੇ ਜਿਨ੍ਹਾਂ ਦੇ ਨਾਲ ਇਸ ਤਰ੍ਹਾਂ ਹੋਇਆ ਵਾਪਰਿਆ, ਹੈ ਨਾ, ਉਹ ਮੁੜ ਕੇ ਮਿਲੇ ਹੀ ਨਹੀਂ ਗੇ? ਕੋਈ ਵੀ ਨਹੀਂ ਮਿਲਿਆ? ਨਾ, ਉਹ ਇੱਕ ਵਾਰੀ ਮਿਲੇ ਆ ਮੋਗੇ ਮਿਲਿਆ। ਉਹਨਾਂ ਨਾਲ ਕਛੇਲਿਆ ਸੀ ਅਤੇ ਉਹਦੇ ਘਰ ਵਾਲਾ ਵੀ ਸੀ, ਮੋਨਾ ਜਿਹਾ ਸੀਗਾ, ਉਹ ਮਿਲੇ। ਮੁੜ ਕੇ ਨਹੀਂ ਕੋਈ ਮਿਲਿਆ। ਬਸ ਇੱਕ ਧਰਮਕੋਟ ਦਾ ਮੁੰਡਾ ਸੀ ਤੇਰੇ ਨਾਂ ਵਰਗਾ, ਉਹ ਮਿਲਿਆ ਸੀ ਬਸ। ਅੱਛਾ, ਅਤੇ ਉੱਥੇ ਜਦੋਂ ਤੁਸੀਂ ਰਹਿੰਦੇ ਸੀਗੇ ਉੱਥੇ ਗੁਰਦੁਆਰੇ ਮੰਦਰ ਮਸੀਤ ਸਾਰੇ ਇਕੱਠੇ ਸੀਗੇ, ਲੋਕ ਜਾਂਦੇ ਸੀਗੇ ਆਰਾਮ ਨਾਲ, ਜਿਹਨੇ ਗੁਰਦੁਆਰੇ ਜਾਣਾ ਗੁਰਦੁਆਰੇ, ਜਿਹਨੇ ਮੰਦਰ ਜਾਣਾ ਮੰਦਰ? ਅਸ ਤਾਂ ਗੁਰਦੁਆਰੇ ਜਾਂਦੇ ਸੀ, ਉਹ ਆਪਦੇ ਮਸੀਤ ਗੁਰਦੁਆਰੇ ਜਾਂਦੇ ਸੀ, ਜਾਂਦੇ ਸੀ ਅਸ ਤਾਂ ਗੁਰਦੁਆਰੇ ਜਾਂਦੇ। ਜਿਹੜੇ ਦੂਜੇ ਸਿੱਖ ਸੀ ਸਿੱਖਾਂ ਦੇ ਸੀ ਨਾ, ਉਹ ਸਾਰੀਆਂ ਗੁਰਦੁਆਰੇ ਜਾਂਦੇ ਸੀ। ਨਹੀਂ ਪਰ ਪਰ ਰੌਲਾ ਤਾਂ ਕੋਈ ਨਹੀਂ ਸੀ ਨਾ ਇੱਕ ਦੂਜੇ ਦੇ ਨਾਲ? ਬਿਲਕੁਲ, ਪਹਿਲਾਂ ਬਿਲਕੁਲ ਉੱਥੇ ਜਮ੍ਹਾਂ ਹੀ ਨਹੀਂ ਸੀ ਰੌਲਾ। ਬੱਬੀ ਇਉਂ ਆ ਇੱਧਰੋਂ ਆਪਣੇ ਨਾ ਰੌਲਾ ਤਾਂ ਪੈ ਗਿਆ, ਇੱਧਰੋਂ ਗੱਡੀ ਮਰਿਆਂ ਦੀ ਗਈ, ਉਹਨਾਂ ਨੇ ਫਿਰ ਚਾਗਾ ਚੱਕਿਆ ਨਹੀਂ। ਉਹਨਾਂ ਉੱਥੋਂ ਦੇ ਮੁਸਲਮਾਨ ਤਾਂ ਰੋਂਦੇ ਸੀਗੇ ਵੀ ਕੀ ਇਹਨਾਂ ਨੇ ਨਾਲ ਬਣਿਆ ਇਹ। ਅਤੇ ਜਦੋਂ ਇੱਧਰ ਆਣ ਕੇ ਫਿਰ ਤੁਹਾਨੂੰ ਜਿਹੜੀ ਕੋਈ ਗੌਰਮੈਂਟ ਨੇ ਸਹਾਇਤਾ ਕੀਤੀ ਉਹਨਾਂ ਲੋਕਾਂ ਦੀ ਤੁਹਾਡੀ, ਜਿਵੇਂ ਕੋਈ ਨਾ ਕੱਖ ਨਹੀਂ ਕੀਤਾ? ਕੁਛ ਨਹੀਂ ਕੀਤਾ, ਕੁਛ ਨਹੀਂ ਕੀਤਾ। ਅਤੇ ਫਿਰ ਇੱਥੇ ਮਹਿਣੇ ਆਣ ਕੇ ਜਦੋਂ ਤੁਸੀਂ ਜ਼ਿੰਦਗੀ ਸਟਾਰਟ ਕੀਤੀ ਅਤੇ ਫਿਰ ਸਾਰਾ ਕੁਛ ਤੁਹਾਨੂੰ ਕਿਵੇਂ ਮੁੜ ਕੇ ਐਂ ਨਹੀਂ ਲੱਗਿਆ ਵੀ ਵਾਪਸ ਉੱਥੇ ਚਲੇ ਜਾਵਾਂਗੇ ਅਸੀਂ ਆਪਦੇ ਪਿੰਡ? ਫਿਰ ਉਦੋਂ ਤੈਨੂੰ ਪਤਾ ਦਿਲ ਖਰਾਬ ਹੋ ਗਿਆ, ਫਿਰ ਉੱਥੇ ਜਾ ਕੇ ਕੀ ਕਰਨਾ ਸੀ? ਉਹ ਤਾਂ ਆਉਂਦਾ ਸੀਗਾ ਬਈ ਜਾਈਏ ਜਾ ਕੇ ਵੇਖੀਏ ਤਾਂ ਸਹੀ ਘਰ ਬਾਰ। ਬੀਬੀ ਇੱਕ ਗੱਲ ਹੋਰ ਹੈ, ਜਦੋਂ ਤੁਸੀਂ 7 ਸਾਲ ਉੱਥੇ ਰਹੇ ਆ, 6-7 ਸਾਲ ਉੱਥੇ ਰਹੇ ਆ ਨਾ, ਜਦੋਂ ਇਹ ਹਲਚਲਾ ਪਿਆ ਉਦੋਂ ਪਹਿਲਾਂ ਤੁਸੀਂ ਕਦੇ ਇਹ ਸੁਣਿਆ ਸੀਗਾ ਵੀ ਕੋਈ ਪਾਕਿਸਤਾਨ, ਕੋਈ ਨਾਂ ਸੁਣਿਆ ਸੀ ਵੀ ਇਹ ਪਾਕਿਸਤਾਨ ਬਣ ਜਾਊਗਾ ਜਾਂ ਕੋਈ ਪਾਕਿਸਤਾਨ ਕੋਈ ਇਹੋ ਜਿਹਾ ਮੁਲਕ? ਕਦੇ ਕੋਈ ਐਂ ਸੁਣਿਆ ਸੀਗਾ ਵੀ ਕਿਸੇ ਨੇ? ਬਿਲਕੁਲ ਨਹੀਂ ਸੁਣਿਆ, ਬਿਲਕੁਲ ਨਹੀਂ ਸੁਣਿਆ। ਭਾਈ ਇਹ ਤਾਂ ਮੁਲਕ ਹੋਰ ਬਣ ਜੂ, ਪਹਿਲਾਂ ਸੁਣਿਆ ਹੀ ਨਹੀਂ ਸੀ। ਤੁਹਾਨੂੰ ਕੋਈ ਪਤਾ ਨਹੀਂ ਸੀਗਾ ਵੀ ਮੁਲਕ ਹੋਰ ਬਣ ਗਿਆ? ਨਾ, ਸਾਰੇ ਕਹਿੰਦੇ ਸੀ ਇਹ ਤਾਂ ਬਣਨਾ ਨਹੀਂ, ਇਹ ਤਾਂ ਬੀਕਾਨੇਰ ਦੇ ਵਿੱਚ ਆ ਗਿਆ ਹੈਗਾ ਤੇ ਬਣਨਾ ਨਹੀਂ ਗਾ। ਪਰ ਤੁਹਾਨੂੰ ਕੋਈ ਪਤਾ ਨਹੀਂ ਸੀ ਮੁਲਕ ਹੋਰ ਬਣ ਗਿਆ? ਤੁਹਾਨੂੰ ਆਏ ਨਹੀਂ ਸੀ ਪਤਾ ਤੁਹਾਨੂੰ ਕਾਹਤੋਂ ਲੈ ਕੇ ਆ ਗਏ ਉੱਥੋਂ, ਕਾਹਤੋਂ ਕੱਢਣ ਲੱਗ ਗਏ ਸੀ? ਇਹਨੂੰ ਮਹਾਰਾਜ ਜਾਣੇ ਵੀ ਕੀ ਮੁਸਲਮਾਨਾਂ ਨੇ ਕੀਤਾ ਉਹਨਾਂ ਨੇ। ਪਰ ਤੁਹਾਨੂੰ ਆਏ ਨਹੀਂ ਸੀ ਪਤਾ ਵੀ ਮੁਲਕ ਹੋਰ ਬਣਿਆ ਹੋਇਆ? ਹਾਂ, ਬਸ ਸਾਡੇ ਤੇ ਤਾਂ ਚੁੰਨੀਆਂ ਵੀ ਹੈ ਨਹੀਂ ਸੀ ਪੁੱਤ ਜਮਾਂ, ਨੰਗੇ ਸਿਰ ਸੀ ਜਦੋਂ। ਉਦੋਂ ਪਹਿਲਾਂ ਕੋਈ ਅਨਾਊਂਸਮੈਂਟ ਕੀਤੀ ਵੀ ਆ ਭਾਈ ਆ ਹੁਣ ਦੋ ਮੁਲਕ ਬਣ ਗਏ ਆ, ਸਾਰੇ ਹਿੰਦੂ ਸਿੱਖ ਉੱਧਰ ਜਾ ਵੜੋ, ਇਹੋ ਜਿਹੀ ਕੋਈ ਅਨਾਊਂਸਮੈਂਟ? ਬਿਲਕੁਲ ਨਹੀਂ ਕੀਤੀ ਉਹਨਾਂ ਨੇ, ਨਹੀਂ ਨਹੀਂ ਕੀਤੀ ਨਹੀਂ ਉਹਨਾਂ ਨੇ। ਤੁਹਾਨੂੰ ਕੋਈ ਪਤਾ ਨਹੀਂ ਸੀ ਮੁਲਕ ਜਮਾਂ? ਤੇ ਕੋਈ ਆਪਦਾ ਉੱਥੋਂ ਤੁਸੀਂ ਸਮਾਨ ਚੱਕ ਕੇ ਲਿਆ ਸਕੇ ਕਿ ਸਾਰਾ ਕੁਛ ਉੱਥੇ ਰਹਿ ਗਿਆ? ਜਿੰਨਾ ਕੁਛ ਉੱਥੇ ਹੀ ਸਾਰਾ, ਜਿੰਨੀ ਕੋਈ ਸਾਰੀ ਜਾਇਦਾਦ ਜੋ ਵੀ ਸੀਗਾ ਸਾਰੇ, ਦੋ ਘਰ ਸੀਗੇ ਦੋਨੋਂ ਘਰ ਰਹਿ ਗਏ, ਜੋ ਘਰ ਦਾ ਸਮਾਨ ਸਭ ਉੱਥੇ ਹੀ ਰਿਹਾ, ਚੱਕਿਆ ਕੁਛ ਵੀ ਨਹੀਂ। ਇੱਕ ਜ਼ਰੂਰ ਪਹਿਲਾਂ ਜਦੋਂ ਅਸੀਂ ਆਏ ਹੈ ਨਾ ਪੰਮੀਪੁਰੇ ਆਇਆ ਤੇ ਉਦੋਂ ਮੱਝ ਲੈ ਕੇ ਆਇਆ, ਉਦੋਂ ਛੱਡ ਕੇ ਗਿਆ ਪੰਮੀਪੁਰੇ। ਫਿਰ ਬਾਕੀ ਫਿਰ ਆਖਣ ਲੱਗੇ, ਤੇਰੀ ਮਾਸੀ ਦੂਜੀ ਸੀ ਪੁੱਛੋ ਵਾਲੀ, ਫਿਰ ਆਖਣ ਲੱਗੇ ਵੀ ਇੱਕ ਜਣੀ ਆ ਜਾਵੇ ਵੀ ਰੋਟੀ ਪਕਾਉਣੀ ਹੈਗੀ ਵੀ ਔਖੇ ਅਸੀਂ ਆ ਜੋਗਿੰਦਰ ਅਤੇ ਇੱਧਰ ਦੇ ਜਣੇ। ਫਿਰ ਉਹ ਆਖਣ ਲੱਗਾ ਚੱਲ ਆਨੇ ਫਿਰਨੂੰ ਇੱਥੇ ਰਹੂਗੀ, ਇਹ ਨਾ ਚਲੀ ਜਾਊਗੀ। ਫਿਰ ਮੈਂ ਨਾ ਚਲੀ ਗਈ ਸੀ। ਤੁਹਾਨੂੰ ਕਿਸੇ ਨੇ ਐਂ ਵੀ ਕਿਹਾ ਸੀਗਾ ਵੀ ਜੋ ਟਿਕਟ ਕਾ ਹੋ ਗਿਆ ਫਿਰ ਵਾਪਸ ਜਾਣਾਂਗੇ ਸਾਰੇ ਜਣੇ? ਨਾ, ਜਮਾਂ ਨਹੀਂ ਕਿਹਾ ਉਹਨਾਂ ਨੇ ਜੋ ਵੀ ਟਿਕਟ ਕਾ ਜਾਂ ਟਿਕਟ ਕਾ ਹੋ ਗਿਆ ਉਦੋਂ ਮਗਰੋਂ ਕਦੇ ਐਂ ਕੋਸ਼ਿਸ਼ ਕੀਤੀ ਸੀ ਵੀ ਆਪਦਾ ਸਮਾਨ ਮੋੜ ਕੇ ਉੱਥੋਂ ਲੈ ਆਈ? ਨਾ, ਸਤਨਾਮ ਉਹਨਾਂ ਦਾ ਹੱਥ ਨਹੀਂ ਰਹਿਣ ਦਿੱਤਾ।
समान तो बथेरा सी पुत नहीं जो टिकट का हो गया उदू मगरों कोशिश तो नहीं की थी कि भी जाके भी कहिए भी जाके कहा सीगा मुसलमान जो साडे कोल सी तो सगो रोंदे सीगे भी साडे बस कोई नहीं जेडे ओड गए है ना उन्होंने पट्ठा बिठाया इन्होंने ओड कौन होंगे राशे जे होंगे इतों तिकर उन्होंने नीकर होंगे लाल रत्ते होंगे उन्होंने मूँह सी कितों के रहने वाले ओड की पता कितों के जो साढ़े बार के मूर दिया लंघते होंगे सके असी आखा कर उ लंघते सानू हूँ की पता भी साढ़े ना ये चांस बन जाना ਪੰਜਾਬੀ ਬੋਲਦੇ ਸੀ ਜੀ ਹੋਰ ਜਿਹੜੇ ਹੁੰਦੇ ਨਾ ਵਿੱਚੋਂ ਪੰਜਾਬੀ ਬੋਲਦੇ ਵਿੱਚ ਹਿੰਦੀ ਬੋਲਦੇ ਸੀ ਹਿੰਦੀ ਦਾ ਤਾਂ ਪਤਾ ਨਹੀਂ ਸੀ ਲੱਗਦਾ ਤੇ ਬੇਬੇ ਜੇ ਹੁਣ ਉੱਥੇ ਤੁਸੀਂ ਜਾਣਾ ਚਾਹੁੰਦੇ ਆ ਜੇ ਦੇਖਣਾ ਵੀ ਆਪਦਾ ਪਿੰਡ ਜਾਂ ਪੁਰਾਣਾ ਹਾਂ ਮੈਂ ਉਹ ਤਾਂ ਮੈਂ ਪਛਾਣ ਲੂੰ ਘਰ ਪਛਾਣ ਲਓਗੇ ਹਾਂ ਨਿਮਾ ਪਛਾਣ ਲੂੰ ਤੇ ਉੱਥੇ ਨੇੜੇ ਨੇੜੇ ਬੱਸ ਸਟੈਂਡ ਕਿਹੜਾ ਸੀ ਜਾਂ ਸ਼ਹਿਰ ਜਿੱਥੋਂ ਤੁਸੀਂ ਕੋਈ ਚੀਜ਼ ਵਸਤ ਲਿਆਉਂਦੇ ਸੀਗੇ ਖਰੀਦ ਕੇ ਉੱਥੇ ਨਾਲ ਹੀ ਇੱਕ ਸੜਕ ਲੰਘ ਕੇ ਨਾ ਜਿਵੇਂ ਆਹ ਸੜਕ ਇਸ ਤਰ੍ਹਾਂ ਪਰੇ ਬਾਜ਼ਾਰ ਸੀ ਨਹੀਂ ਉਹਦਾ ਨਾਂ ਕੀ ਸੀ ਬਾਜ਼ਾਰ ਦਾ ਨਾਂ ਜਾਂ ਉਹਦਾ ਨਹੀਂ ਚੇਤਾ ਨਹੀਂ ਪਰ ਉਹ ਵਿੱਚ ਬਾਵਲ ਨਗਰ ਦੇ ਵਿੱਚ ਬਾਵਲ ਨਗਰ ਦੇ ਵਿੱਚ ਸੀ ਉਹ ਠੀਕ ਹੈ ਠੀਕ ਹੈ ਉੱਥੋਂ ਸਮਾਨ ਲਿਆਉਂਦੇ ਸੀ ਹਾਂ ਉੱਥੋਂ ਲਿਆਉਂਦੇ ਸੀ ਸਾਰਾ ਸਮਾਨ ਠੀਕ ਹੈ ਠੀਕ ਨਾਲੇ ਮੈਂ ਤਾਂ ਕਦੇ ਗਈ ਨਹੀਂ ਸੀ ਆਪ ਹੀ ਤੇਰੇ ਮਾਸਟਰ ਡੈਡੀ ਲਿਆਉਂਦੇ ਨੇ ਮੈਂ ਜਾ ਕੇ ਕੀ ਕਰਨਾ ਸੀ ਪੁੱਤ ਜਦੋਂ ਉਹ ਲਿਆਉਣ ਵਾਲੇ ਸੀਗੇ ਤੇ ਜਦੋਂ ਤੁਸੀਂ ਇੱਥੇ ਆ ਗਏ ਤੇ ਇੱਧਰ ਆਣ ਕੇ ਕੀ ਦੇਖਿਆ ਵੀ ਇੱਧਰਲੇ ਲੋਕਾਂ ਨੇ ਵੀ ਉਹਨਾਂ ਦੇ ਨਾਲ ਐਵੇਂ ਕੀਤਾ ਵੀ ਉਹ ਮੁਸਲਮਾਨ ਆ ਤੇ ਉਹਨਾਂ ਨੂੰ ਇੱਥੋਂ ਕੱਢ ਦਈਏ ਜਾਂ ਇੱਧਰਲੇ ਫਿਰ ਸਿੱਖਾਂ ਨੇ ਜਾਂ ਹਿੰਦੂਆਂ ਨੇ ਕਿਸੇ ਨਾਲ ਐਂ ਕੀਤਾ ਇੱਥੇ ਜਦੋਂ ਤੁਸੀਂ ਦੇਖਿਆ ਆਣ ਕੇ ਫਿਰ ਜਾਂ ਸੁਣਿਆ ਹੋਵੇ ਨਹੀਂ ਆਪਾਂ ਨਹੀਂ ਸੁਣਿਆ ਜਿਹੜੇ ਪਿੰਡ 'ਚ ਆਏ ਤੁਸੀਂ ਉੱਥੇ ਬਈ ਮੁਸਲਮਾਨ ਮਾਰਤੇ ਹੋਣ ਜਾਂ ਕੋਈ ਆਏ ਤਾਂ ਦੱਸਿਆ ਸੀ ਇੱਕ ਦੋ ਜਣਿਆਂ ਨੂੰ ਵੀ ਸਾਨੂੰ ਇਸ ਤਰ੍ਹਾਂ ਕਰਕੇ ਇਕੱਠੇ ਕਰਕੇ ਨਾ ਤਖੀਆ ਸੀਗਾ ਮੁਸਲਮਾਨਾਂ ਦਾ ਤਖੀਏ ਦੇ ਵਿੱਚ ਵੀ ਸਾਡੇ ਸਾਰਿਆਂ ਨੂੰ ਘੇਰੇ ਦੇ ਵਿੱਚ ਲੈ ਜਾਂਦਾ ਉੱਥੇ ਲਿਜਾ ਕੇ ਸਾਡੇ ਨਾਲ ਚਾਂਸ ਹੋਇਆ ਇਹ ਤਾਂ ਸਾਨੂੰ ਸਾਰਾ ਪਤਾ ਬਹੁਤ ਵੱਡਾ ਤਖੀਆ ਸੀਗਾ ਕਿਹੜੇ ਪਿੰਡ 'ਚ ਉੱਥੇ ਹੀ ਬਹੁਤ ਨਗਰ 'ਚ ਅੱਛਾ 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 ਬਹੁਤ ਨਗਰ ਦੇ ਵਿੱਚ ਹੀ ਸੀ ਨਹੀਂ ਉਹ ਤਾਂ ਉਹਨਾਂ ਨੇ ਬਾਲ ਨਗਰ 'ਚ ਮੁਸਲਮਾਨਾਂ ਨਾਲ ਹੋਇਆ ਕਿ ਸਿੱਖਾਂ ਨਾਲ ਅਤੇ ਹਿੰਦੂਆਂ ਨਾਲ ਨਾ ਇੱਧਰ ਸਿੱਖਾਂ ਨਾਲ ਹੀ ਹੋਇਆ ਨਹੀਂ ਇੱਧਰ ਮੈਂ ਜਦੋਂ ਤੁਸੀਂ ਇੱਧਰ ਆ ਗਏ ਤੁਸੀਂ ਇੱਧਰ ਵੀ ਸੁਣਿਆ ਵੀ ਹਾਂ ਇੱਧਰ ਵੀ ਫਿਰ ਮੁਸਲਮਾਨਾਂ ਦੀ ਮਾਰ ਮਰਾਈ ਕੀਤੀ ਸਿੱਖਾਂ ਨੇ ਜਾਂ ਹਿੰਦੂਆਂ ਨੇ ਬਈ ਘੱਲਾਂ ਪਿੰਡ ਦੇ ਵਿੱਚ ਜਾਂ ਹੋਰ ਕਿਤੇ ਸਵਾਤ ਨਹੀਂ ਸੀ ਬੱਬੀ ਪਰ ਤੂੰ ਆ ਕੇ ਉਹ ਤਾਂ ਦਬਾ ਕੇ ਚੱਕਿਆ ਪਿਆ ਸੀ ਆਪਦਾ ਤੇ ਹੁਣ ਜੇ ਹੁਣ ਅਸੀਂ ਵੀਜ਼ਾ ਲਈਏ ਉੱਥੋਂ ਦਾ ਫਿਰ ਚੱਲੀਏ ਉੱਥੇ ਜਾਣਾ ਹਾਂ ਚੱਲ ਵੜੂ ਬਾਵਲ ਨਗਰ ਉੱਥੇ ਹੀ ਆ ਹਾਲੇ ਵੀ ਮੈਂ ਉੱਥੇ ਸਾਨੂੰ ਉੱਥੇ ਪਾਕਿਸਤਾਨੀ ਜਿਹੜੇ ਆ ਪੰਜਾਬੀ ਉਹ ਮੁੰਡੇ ਜਾਂ ਹੋਰ ਜਿਹੜੇ ਜਾਣਨ ਵਾਲੇ ਉਹ ਦੱਸਦੇ ਮੈਂ ਪਛਾਣ ਵੀ ਲਊਂਗੀ ਵੀ ਬਾਵਲ ਨਗਰ ਉੱਥੇ ਹੀ ਆ ਸ਼ਹਿਰ ਨਾ ਮੈਂ ਪਛਾਣ ਵੀ ਲਊਂਗੀ ਵੀ ਕਿੱਥੇ ਘਰ ਵੀ ਪਛਾਣ ਲਊਂਗੀ ਵੀ ਇੱਥੇ ਸੀ ਸਾਡਾ ਘਰ ਵੀ ਪਛਾਣ ਲਊਂ ਤੇ ਬੇਬੇ ਤੁਹਾਨੂੰ ਸਾਹਮਣੇ ਆ ਇਸ ਤਰ੍ਹਾਂ ਆਪਣਾ ਸੜਕ ਤੇ ਇਸ ਪਾਸੇ ਸੜਕ ਸੀ ਇਸ ਪਾਸੇ ਸੀ ਐ ਸਾਹਮਣੇ ਵੱਡਾ ਜਿਹੜਾ ਸਿਨੇਮਾ ਹੁੰਦਾ ਸੀ ਨਾ ਉਹ ਸਾਹਮਣੇ ਸਿਨੇਮਾ ਹੁੰਦਾ ਸੀਗਾ ਅੱਛਾ ਹਾਂ ਅੱਛਾ ਜਦੋਂ ਉੱਥੇ ਲੋਕ ਰਹਿੰਦੇ ਸੀ ਕੀ ਜਿਹੜੇ ਮੁਸਲਮਾਨ ਵੀ ਗੁਰਦੁਆਰੇ ਆ ਜਾਂਦੇ ਸੀ ਤੇ ਸਿੱਖ ਵੀ ਨਮਾਜ਼ ਉੱਥੇ ਮਸੀਤ 'ਚ ਚਲੇ ਜਾਂਦੇ ਸੀਗੇ ਭਰਾਪੇ ਵਜੋਂ ਹਾਂ ਜਾ ਵੜਦੇ ਸੀ ਹਾਂ ਜਾਂਦੇ ਸੀਗੇ ਗੁਰਦੁਆਰੇ ਜਦੋਂ ਗੁਰਪੁਰਬ ਜਾਂ ਇਸ ਤਰ੍ਹਾਂ ਹੁੰਦਾ ਸੀ ਨਾ ਸਭ ਜਾਂਦੇ ਸੀਗੇ ਆਉਂਦੇ ਸੀਗੇ ਉਹ ਮੱਥਾ ਟੇਕਣ ਠੀਕ ਹੈ ਤੇ ਇੱਕ ਦੂਜੇ ਦੇ ਘਰੇ ਰੋਟੀ ਪਾਣੀ ਵੀ ਖਾਂਦੇ ਸੀ ਹਾਂ ਥੇ ਉਹ ਨਹੀਂ ਸੀ ਵੀ ਕਰਦੇ ਵੀ ਨਹੀਂ ਇਹਨਾਂ ਨੂੰ ਉਸ ਖਾਣ ਨੂੰ ਦੇਣਾ ਤੇ ਆਪ ਵੀ ਇਕੱਠਿਆਂ ਨੇ ਬੈਠ ਕੇ ਸਾਰਿਆਂ ਨੇ ਖਾ ਲੈਣਾ ਅੱਛਾ ਹੁਣ ਤੁਹਾਨੂੰ ਕਿਵੇਂ ਲੱਗਦਾ ਜਦੋਂ ਤੁਸੀਂ ਉਹ ਸੋਚਦੇ ਆ ਪਿੱਛੇ ਵੀ ਉਹ ਵੀ ਕਿੰਨਾ ਮਾੜਾ ਹੋਇਆ ਊਂ ਤਾਂ ਆਉਂਦਾ ਕਿਸੇ ਮੌਕੇ 'ਤੇ ਮੇਰੇ ਚਿੱਤ 'ਚ ਆਉਂਦਾ ਪਈ ਦੇ ਆਖੂੰਗੀ ਕਿਹੋ ਜਿਹਾ ਘਰ ਸੀਗਾ ਕਿਹੋ ਜਿਹਾ ਬਾਹਰ ਸੀ ਸਾਰੇ ਜਣੇ ਇੰਨੀ ਰੌਣਕ ਸੀਗੀ ਵੀ ਘਰ ਬਾਹਰ ਵੀ ਗਿਆ ਬੰਦਾ ਵੀ ਗਿਆ ਅਤੇ ਇਹਨਾਂ ਦਾ ਹੁਣ ਜੇ ਸਾਨੂੰ ਕਿਵੇਂ ਲਿਜਾਣਾ ਉੱਥੇ ਬਸ ਉਹਨਾਂ ਨੇ ਡਿੱਕੇ ਆ ਗਿਆ ਮਕਾਨ ਗਏ ਦੋ ਮਕਾਨ ਸੀਗੇ ਇੱਕ ਤਾਂ ਨਹੀਂ ਸੀਗਾ ਇੱਕ ਤਾਂ ਪਾਉਣ ਵਾਲਾ ਸੀਗਾ ਇੱਕ ਉਹ ਪਾਇਆ ਹੋਇਆ ਸੀ ਸਾਰਾ ਅਤੇ ਜਦ ਤੁਸੀਂ ਇੱਥੇ ਆ ਗਏ ਉਦੋਂ ਤੁਸੀਂ ਫਿਰ ਤੁਹਾਨੂੰ ਐਂ ਲੱਗਿਆ ਵੀ ਇਹਦਾ ਕੋਈ
कौन जुम्मेवार आ, लीडर जुम्मेवार आ, जां लोक जुम्मेवार, किने करवाया इह? कोई पता नहीं लगा, कोई पता एक जिहड़े मोके आए वे सी ना ਉਹ ਸਿਪਾਹੀ ਨੂੰ ਪਤਾ ਸੀਗਾ, ਮੈਂ ਹੁਣ ਉਹਦਾ ਨਾਂ ਭੁੱਲ ਗਈ, ਉਹ ਹੋਣਾ ਵੀ ਨਹੀਂ ਵਿਚਾਰਾ, ਮੈਂ ਕਹਿੰਦਾ ਉਹਨੂੰ ਸਾਰੀ ਗੱਲ ਦਾ ਪਤਾ ਸੀਗਾ ਬਈ ਇਹ ਕਿਹਨੇ ਕਰਾਇਆ ਅਤੇ ਕਿਵੇਂ ਹੋਇਆ ਹੈ। ਇਹ ਤਾਂ ਮੈਂ ਤੁਹਾਨੂੰ ਦੱਸਾਂ ਨਾ ਰੂਪ, ਇੱਧਰੋਂ ਆਪਣਾ ਜਦੋਂ ਹਰ ਜਾਂਦਾ ਪਿਆ ਨਾ, ਪਹਿਲਾਂ ਕੋਈ ਗੱਲਬਾਤ ਨਹੀਂ ਸੀਗੀ, ਜਾਂ ਗੱਲਬਾਤ ਜਦੋਂ ਆਪਣੇ ਇੱਧਰੋਂ ਵੱਢ ਟੁੱਕ ਦੀ ਗੱਡੀ ਗਈ ਨਾ, ਉਦੋਂ ਉਹਨਾਂ ਨੇ ਚਾਗਾ ਚੱਕਾ ਪਹਿਲਾਂ ਨਹੀਂ ਉਹਨਾਂ ਨੇ ਹੱਥ ਲਾਇਆ ਕਿਸੇ ਨੂੰ ਵੀ, ਨਾ ਘਰ ਨੂੰ ਨਾ ਬੁੜੀਆਂ ਨੂੰ, ਕਿਸੇ ਨੂੰ ਨਹੀਂ ਹੱਥ ਲਾਇਆ। ਅਤੇ ਫਿਰ ਉਹਨਾਂ ਨੇ ਜਦੋਂ ਜਿਹੜਾ ਕੁਛ ਕੀਤਾ ਰਾਤ ਨੂੰ ਹੀ ਕੀਤਾ ਕਿ ਦਿਨੇ ਹੀ? ਫਿਰ ਦਿਨੇ ਕੀਤਾ, ਦਿਨੇ ਹੀ, ਦਿਨੇ ਕੀਤਾ। ਅਤੇ ਆਪਦਾ ਘਰ ਛੱਡਣਾ ਬਹੁਤ ਔਖਾ, ਕਿੰਨਾ ਕੁ ਔਖਾ ਲੱਗਿਆ ਤੁਹਾਨੂੰ ਬਈ? ਔਖਾ ਤਾਂ ਫਿਰ ਹੁਣ ਤੈਨੂੰ ਪਤਾ ਜਿਹੜਾ ਪਾਇਆ ਵੈਸੇ ਔਖਾ ਤਾਂ ਲੱਗਣਾ ਹੀ ਚਾਹੀਦਾ। ਇੱਕ ਤਾਂ ਊਂ ਸੀ ਪਲਾਟ ਪਿਆ ਵਿਆ, ਇੱਕ ਉਹ ਪਾਇਆ ਵਿਆ ਸੀ, ਪਿੱਛੇ ਕਮਰੇ ਸੀ, ਮੂਹਰੇ ਬਰਾਂਡਾ ਸੀ, ਰਸੋਈ ਸੀ, ਫਿਰ ਇੱਧਰ ਛੜਕ ਲੱਗਦੀ ਸੀ, ਇੱਧਰ ਦੋ ਬੈਠਕਾਂ ਸੀ, ਐਂ ਤਾਂ ਪਤਾ ਲੱਗਦਾ ਸਾਰਾ। ਹੁਣ ਵੀ ਕਿਤੇ ਕਿਤੇ ਨਾ ਪਈ ਨੂੰ ਸੁਪਨੇ ਦੇ ਵਿੱਚ ਉਹ ਵੀ ਨਹੀਂ ਮੈਂ ਜੀਂਦਾ ਘਰ। ਅਤੇ ਜਦੋਂ ਆਣ ਕੇ ਉਦੋਂ ਤੁਸੀਂ ਸਾਰੇ ਨੂੰ ਇੱਕ ਨੂੰ ਇਹਨੂੰ ਭਾਰਤ ਕਹਿੰਦੇ ਸੀਗੇ, ਹੈ ਨਾ, ਵੀ ਅਸੀਂ ਭਾਰਤ 'ਚ ਰਹਿੰਦੇ ਹਾਂ ਹਿੰਦੁਸਤਾਨ। ਫਿਰ ਤੁਹਾਨੂੰ ਇੱਧਰ ਜਦੋਂ ਆ ਗਏ ਉਦੋਂ ਕਿਵੇਂ ਲੱਗਿਆ ਵੀ ਉਹ ਦੇਸ਼ ਅੱਡ ਹੋ ਗਿਆ ਅਤੇ ਸਾਡਾ ਘਰ ਉੱਧਰ ਚਲਿਆ ਗਿਆ? ਫਿਰ ਦੱਸਣ ਵਾਲੇ ਵਿੱਚੋਂ ਹੀ ਦੱਸ ਦਿੰਦੇ ਹੋ, ਸਾਨੂੰ ਸੀਗੇ ਵੀ ਉਹ ਪਾਕਿਸਤਾਨ 'ਚ ਆ ਗਿਆ ਅਤੇ ਭਾਰਤ ਇੱਧਰ ਹੋ ਗਿਆ ਹੈ। ਅਤੇ ਬੇਬੇ ਮਾੜੀ ਗੱਲ ਹੋਈ ਕਿ ਚੰਗੀ ਗੱਲ ਹੋਈ ਬਈ? ਮਾੜੀ ਹੋਈ ਜਦੋਂ ਆਪਦਾ ਆਦਮੀ ਮਰ ਗਿਆ, ਫਿਰ ਮਾੜੀ ਹੋਣੀ ਸੀਗੀ। ਆਪਾਂ ਤਾਂ ਕੁਛ ਵੀ ਨਹੀਂ ਸੀਗੀ ਜਦੋਂ ਇਹਨੂੰ ਮੈਨੂੰ ਚਾਹੇ ਮੈਂ ਪਈ ਹਾਂ ਅਤੇ ਚਾਹੇ ਝਾਕੀ ਜਾਂਦੀ ਅਤੇ ਫਿਰ ਇਹਦੇ ਵੱਲ ਇਹ ਮੇਰੀ ਹਿੱਕ 'ਤੇ ਪਈ ਆ ਹਿੱਕ 'ਤੇ, ਫਿਰ ਉਹ ਆਖਣ ਲੱਗੇ ਆਉਂਦੇ ਵੀ ਇਹ ਬੱਚੀ ਇਹਦੀ ਆ, ਵੀ ਇਹਨੂੰ ਠਾਵੋ ਅਤੇ ਇਹਨੂੰ ਦੁੱਧ ਚਗਾਵੇ। ਐਂ ਤਾਂ ਉੱਥੋਂ ਵਾਲੇ ਤਾਂ ਬਥੇਰਾ ਕਰਦੇ ਸੀ, ਨਹੀਂ ਤਾਂ ਇੱਧਰ ਨੇ ਐਵੇਂ ਕੀਤਾ। ਨਹੀਂ ਤਾਂ ਹੋਰ ਵੀ ਬਹੁਤ ਸਾਰੇ ਉਦੋਂ ਬੇਬੇ, ਜਿਹੜਾ ਹੁਣ ਲੋਕਾਂ ਨੇ ਗਿਣਿਆ ਹੈਗਾ 10 ਲੱਖ ਲੋਕ ਤਕਰੀਬਨ ਉਸ ਘੱਲੂਘਾਰੇ 'ਚ ਉੱਜੜ ਗਏ ਜਾਂ ਮਰ ਗਏ, ਜਿਹੜਾ ਕੁਛ ਹੋਇਆ। ਬੱਡੂਆ ਜਿਹੜੀ ਭੂਆ, ਹਾਂ, ਇਹ ਵੀ ਉੱਥੇ ਹੀ ਸੀ ਰਹਿੰਦੀ। ਅੱਛਾ। ਅਤੇ ਇਹਦੀਆਂ ਦੋ ਨਣਾਨਾਂ ਸੀਗੀਆਂ ਬੱਡੂਆ ਦੀਆਂ, ਦੋਨੋਂ ਉੱਥੇ ਖਤਮ ਹੋਈਆਂ। ਅਤੇ ਜਦੋਂ ਤੁਸੀਂ ਉੱਥੋਂ ਆ ਗਏ ਅਤੇ ਫਿਰ ਉੱਧਰ ਕੋਈ ਵੀ ਨਹੀਂ ਗਿਆ ਗਾ ਤੁਹਾਡੇ ਪਰਿਵਾਰ 'ਚੋਂ ਰਿਸ਼ਤੇਦਾਰੀ 'ਚੋਂ ਵੇਖਣ ਕਰਨ? ਕੋਈ ਨਹੀਂ ਗਿਆ। ਜਾਂ ਉੱਧਰੋਂ ਕੋਈ ਆਇਆ ਹੋਵੇ ਇੱਧਰ ਦੱਸਣ? ਨਾ, ਬਿਲਕੁਲ ਨਹੀਂ, ਕੋਈ ਨਹੀਂ ਆਇਆ। ਕੋਈ ਨਹੀਂ ਆਇਆ। ਅਗਲੇ ਸਾਲ ਜਦੋਂ ਅਸੀਂ ਆਈਏ ਲੈ ਆਈਏ ਉੱਥੋਂ ਦਾ ਵੀਜ਼ਾ, ਚੱਲਣਾ ਫਿਰ ਉੱਥੇ? ਚੱਲ ਵੜੂ, ਮੈਂ ਘਰ ਪਛਾਣ ਲੂੰ। ਹਾਂ ਵੀ ਜਾਣ, ਨਹੀਂ ਜਾਣ ਨੂੰ ਦਿਲ ਕਰਦਾ ਤੁਹਾਡਾ? ਹਾਂ, ਹੋ ਜਾਣ ਨੂੰ, ਮੈਂ ਪਛਾਣ ਵੀ ਲੂੰ ਬੰਦਿਆਂ ਨੂੰ, ਇਹ ਕਾਹਦੀ ਗੱਲ ਆ। ਠੀਕ ਆ, ਵਿਖਾ ਦੀ ਸਗੋਂ ਮੈਨੂੰ ਪਾਕਿਸਤਾਨ ਘਰ ਵਿਖਾ ਦੀ, ਆਹ ਘਰ ਆ, ਵੇਖ ਮੇਰੀ ਗੱਲ ਸੁਣ, ਇੱਕ ਰਜਨੀ ਆਹ ਬੂਹਾ, ਇੱਕ ਇਸ ਪਾਸੇ ਬੂਹਾ, ਸਾਰੇ ਆਏ ਵੱਸਦੇ ਸੀ ਲੋਹਣੇ, ਆਏ ਨਾਲ ਹੀ ਜੀ ਸੀਗੇ ਨਾ ਤਖਾਣ, ਉਹ ਬੁੜੀ ਬਹੁਤ ਚੰਗੀ ਸੀ, ਉਹਦਾ ਨਾਂ ਨਾਲ ਘਰ ਸੀ। ਕੀ ਨਾਂ ਕੀ ਸੀ ਯਾਦ ਆ? ਉਹਦਾ ਪਤਾ ਨਹੀਂ ਪੱਕੀ ਸੀ ਨਾਂ, ਮੈਨੂੰ ਚੇਤਾ ਨਹੀਂ, ਨਾਂ ਦਾ ਨਹੀਂ ਸੀ। ਅੱਛਾ ਅੱਛਾ। ਉਹਦੇ ਮੁੰਡੇ ਸੀ 3, ਉਹ ਤਾਂ 2 ਤਾਂ ਰਹਿ ਪਏ ਸੀ ਉੱਥੇ ਅਤੇ ਦੂਜੇ ਆ ਗਏ ਸੀ ਪਿੰਡ, ਫਿਰ ਉਹ ਉਹਨਾਂ ਦਾ ਆਖਣ ਲੱਗੇ ਵੀ ਬੇਬੇ ਤੂੰ ਇੱਥੇ ਇਕੱਲੀ ਰਹਿੰਦੀ ਆ, ਵੀ ਆਪਾਂ ਪਿੰਡ ਚੱਲ ਵੜੀਏ। ਉਹ ਕਹਿੰਦੀ ਪਤਾ ਤੁਹਾਡੀ ਮਰਜ਼ੀ ਆ, ਵੀ ਆ ਘਰ ਵੇਖ ਲਓ। ਹਾਂਜੀ, ਘਰ ਨੂੰ ਕੀ ਸਿਰ 'ਤੇ ਚੱਕਣਾ ਜਦੋਂ ਹਨ, ਤੂੰ ਇਕੱਲੀ ਇੱਥੇ ਬੈਠੀ। ਉਹਨੂੰ ਫਿਰ ਨਾਲ ਲੈ ਗਏ ਸੀਗੇ। ਅਤੇ ਉਹ ਜਿਹੜੇ ਮੁਹੱਲੇ 'ਚ ਤੁਸੀਂ ਜਿੰਨੇ ਜਣੇ ਸੀਗੇ, ਫਿਰ ਕਿੰਨੇ ਕੁ ਜਣੇ ਆਏ ਸੀਗੇ ਉੱਥੋਂ ਉੱਠ ਕੇ? ਅਸੀਂ ਆਏ ਸੀਗੇ 10-15 ਆਏ ਸੀਗੇ। 10-15 ਪਰਿਵਾਰ ਸੀ। ਹੁਣ ਮੋਗੇ ਦੇ ਵਿੱਚ ਰਹੇ ਹੋਣੇ ਆ, ਮੋਗੇ 'ਚ ਵੀ ਆਏ ਆ, ਹੁਣ ਪਤਾ ਨਹੀਂ ਘਰਾਂ ਦਾ ਨਹੀਂ ਪਤਾ ਵੀ ਕਿੱਥੇ ਰਹਿੰਦੇ ਕਿੱਥੇ ਨਹੀਂ। ਚੱਲ ਅਗਲੀ ਵਾਰ ਜਦੋਂ ਆਏ ਨਾ, ਫਿਰ ਉਦੋਂ ਅਸੀਂ ਕਰਕੇ ਆਵਾਂਗੇ ਪ੍ਰਬੰਧ। ਚੰਗਾ, ਜੇ ਉਹਨਾਂ ਨੇ ਕਿਹਾ ਵੀ ਜਾ ਸਕਦੇ ਹਾਂ ਫਿਰ ਆਪਾਂ ਚੱਲਾਂਗੇ।
शहर ही बहुत चंगा सी गा। अच्छा बहुत चंगा सी शहर नहीं अपने मोगे नालो जा होर नालो सोना सी। हां मोगे नालो सोना सी। अच्छा ठीक है मां प्यो इथों उठ के कोई मोगिओं गया कोई लुधियाणिओं गया होया उथे बहुत इदां मिलदे परिवार ओ फिर दसदे वी मेरे मां प्यो उथों उठ के आए आ। हां आए वी बहुत जने आ। ਇਹ ਨੀ ਕੋਈ ਹੁਣ ਯਾਦ ਨੀ ਨਾਵਾਂ ਦਾ ਨੀ ਯਾਦ ਵੀ ਕੌਣ ਕੌਣ ਆਏ ਹੈਗੇ ਆਏ ਤਾਂ ਬਹੁਤ ਆ ਬਹੁਤ ਨਗਰ। ਚਲੋ ਅਗਲੀ ਵਾਰ ਫਿਰ ਕਰਾਂਗੇ ਇੰਤਜ਼ਾਮ ਇਹ ਜਾਣ ਦਾ ਉੱਥੇ ਠੀਕ ਆ ਲੈ ਚੱਲ ਚੰਗਾ ਮਖਾ ਲੈ ਲੈ ਚੱਲੀਏ ਜਿਉਂ ਵੀ ਨਹੀਂ ਤਾਂ ਖਾਣੇ ਜੇ ਮਰ ਕੇ ਰੋੜ ਸਾਰਾ ਕੁਝ ਬਣਾ ਲਿਆ ਇਹ ਵੀ ਪਤਾ ਹੁੰਦਾ ਬੋਪੀ ਹੈ ਕਿ ਨਾ ਬੰਦੇ ਦੇ ਤਾਂ ਬਿਨਾਂ ਦਾ ਪਤਾ ਕੋਈ ਨਹੀਂ ਗਾ। ਹਾਂ ਇਹ ਤਾਂ ਗੱਲ ਚੱਲ ਹੁਣ ਅਸੀਂ ਜਾਈਏ। ਯਾਰ ਜੀ ਕਹਿਣ ਲੱਗੇ ਬਸ ਜਾਓ ਜਾਓ।